ਅਸਲਾਮੁਅਲੈਕੁਮ ਵਰਹਿਮਤੁਲਾਹੀ ਵਬਰਕਾਤੋ। ਜਨਾਬ ਅੱਜ ਬੜੇ ਦਿਨਾਂ ਬਾਅਦ ਜਨਾਬ ਬੱਚੇ ਲਈ ਬੱਕਰੀ ਲਿਆਉਂਦੇ ਨੇ। ਅਕਸਰ ਦੋਸਤ ਫਰਮਾਇਸ਼ ਕਰਦੇ ਨੇ ਕਿ ਫੌਜੀ ਭਾਈ ਬੱਚੇ ਲਈ ਬੱਕਰੀ ਲਿਆਓ ਔਰ ਗੱਬਣ ਵੀ, ਅਤੇ ਵੀਡੀਓ ਨਾ ਰਵੇ ਇਨਸ਼ਾ ਤੁਹਾਨੂੰ ਗੱਬਣ ਬੱਕਰੀ ਵੀ ਚੈੱਕ ਕਰਾਵਾਂਗੇ। ਅਤੇ ਸਭ ਤੋਂ ਪਹਿਲਾਂ ਤੁਹਾਨੂੰ ਮਾਸ਼ਾਅੱਲਾ ਚੈੱਕ ਕਰਵਾ ਰਿਹਾ ਨਾਗਰਾ ਡੱਬੇ ਦੇ ਵਿੱਚ, ਔਰ ਮਾਸ਼ਾਅੱਲਾ ਪੱਠ ਰੀਤੀ ਬੜੀ ਕਮਾਲ ਦੀ, ਮਾਸ਼ਾਅੱਲਾ ਪੱਠੇ ਪੱਠ ਵੀ ਚੈੱਕ ਕਰ ਸਕਦੇ ਨੇ। ਅਤੇ ਮਾਸ਼ਾਅੱਲਾ ਸੈੱਟ ਹੀ ਨੇ ਬੜਾ ਖੂਬਸੂਰਤ, ਔਰ ਮਾਸ਼ਾਅੱਲਾ ਨਿਆਬ ਤੋਹਫਾ ਹੀ ਨੇ। ਅਤੇ ਮੂੰਹ ਜਨਾਬ ਦੋ ਦਾਂਦੇ, ਕੋਈ ਚੌਗੀ ਜਾਂ ਛਿੱਗੀ ਨਹੀਂ ਵੀਰਾ, ਚੈੱਕ ਕਰ ਸਕਦੇ ਨੇ ਵੀਰਾ ਦੋ ਦਾਂਦੇ। ਅਤੇ ਖੂਬਸੂਰਤੀ ਔਰ ਹੁਸਨ ਮਾਸ਼ਾਅੱਲਾ ਚੈੱਕ ਕਰ ਸਕਦੇ ਨੇ, ਕਿਤਨਾ ਮਾਸ਼ਾਅੱਲਾ ਖੂਬਸੂਰਤ ਚੀਜ਼ ਹੈ। ਅਤੇ ਪਾਠ ਵੇਖੋ ਮਾਸ਼ਾਅੱਲਾ, ਪਹਿਲੇ ਸੂਰਜ ਹੀ ਕਿਤਨੀ ਖੂਬਸੂਰਤ, ਔਰ ਮਾਸ਼ਾਅੱਲਾ ਨਿਆਬ ਪਾਠ ਮਾਸ਼ਾਅੱਲਾ ਹੈ ਭਾਈ। ਇਹ ਚੀਜ਼ ਆਉਂਦੀ ਵੀਰਾ ਜਿਹੜੀ ਲੱਖਾਂ ਰੁਪਈਏ ਲਈ ਅੱਗੇ ਜਾ ਕੇ ਮਾਸ਼ਾਅੱਲਾ ਬੱਕਰੀ ਚੰਗੀ ਬਣੇਗੀ। ਕੰਨਾਂ ਦੇ ਲਾਪਰ ਹੀ ਚੈੱਕ ਕਰੋ, ਕਿਤਨੇ ਲੰਬੇ ਕੰਨ, ਸਿਰੇ 15 ਦਿਨਾਂ ਦੀ ਪੱਠ ਤਾਂ ਲੱਗਦੀ ਇੰਝ ਪਈ ਜਿਵੇਂ ਮਾਸ਼ਾਅੱਲਾ ਜਿਹੜੇ ਕੋਈ 2-3 ਮਹੀਨਾ ਦੀ ਹੈ ਮਾਸ਼ਾਅੱਲਾ। ਅਤੇ ਲਓ ਜਨਾਬ ਵੀਰਾ, ਚਾਰਾ ਵੀ ਖਵਾ ਕੇ ਵਿਖਾ ਰਹੇ ਹਾਂ ਵੀਰਾ, ਤੁਹਾਨੂੰ ਪਤਾ ਲੱਗੇ ਕਿ ਸਿਹਤਮੰਦ ਔਰ ਮਾਸ਼ਾਅੱਲਾ ਐਕਟਿਵ ਹੈ। ਅਤੇ ਵੀਰਾ ਪਾਠ ਦੀ ਮਾਸ਼ਾਅੱਲਾ ਖੂਬਸੂਰਤੀ ਵੇਖ ਰਹੇ ਨੇ, ਕਿਤਨਾ ਮਾਸ਼ਾਅੱਲਾ ਪਿਆਰਾ ਸੈੱਟ ਹੈ ਜਨਾਬ। ਇਹ ਬੜੇ ਦੋਸਤ ਫਰਮਾਇਸ਼ ਕਰਦੇ ਨੇ ਕਿ ਫੌਜੀ ਭਾਈ ਬੱਚਿਆਂ ਲਈ ਬੱਕਰੀਆਂ ਹੀ ਲਿਆਓ ਜਨਾਬ, ਜਿਹੜੀ ਪਹਿਲੇ ਸੂਹੇ ਚੋਵਣ ਮੂੰਹ ਦੁੰਦੀਆਂ ਚੌਗੀਆਂ ਬਣੇ। ਅਤੇ ਅੱਜ ਜਨਾਬ ਦੁੰਦੀ ਪਾਠ ਲਿਆਉਂਦੀ ਨੇ ਮਾਸ਼ਾਅੱਲਾ। ਪਾਠ ਦੇ ਕੰਨਾਂ ਦੇ ਲਾਪਰ ਚੈੱਕ ਕਰੋ ਮਾਸ਼ਾਅੱਲਾ, ਏਡੀ ਵੱਡੀ ਬੱਕਰੀਆਂ ਹੈਵੀ ਦੇ ਨਹੀਂ ਹੁੰਦੇ ਮਾਸ਼ਾਅੱਲਾ, ਜਿਤਨੇ ਮਾਸ਼ਾਅੱਲਾ ਇਸ ਦੁੰਦੀ ਪਾਠ ਦੇ ਮਾਸ਼ਾਅੱਲਾ ਕੰਨ ਲੰਬੇ ਨੇ। ਅਤੇ ਜਨਾਬ ਅਯਾਲੀਆਂ ਕੋਲ ਲਿਆਉਂਦੀ ਹੈ ਜਨਾਬ, ਅਯਾਲੀ ਉਹ ਹੁੰਦੇ ਜਿਹੜੇ ਬੱਕਰੀਆਂ 'ਚ ਰਹਿੰਦੇ ਨੇ, ਠੀਕ ਹੈ ਵੀਰਾ। ਜਦੋਂ ਲਵਣ ਗਿਆ ਸੀ ਜਨਾਬ, ਇਸ ਬੱਕਰੀ ਦਾ 70,000-65,000 ਰੁਪਏ ਉਹਨੇ ਰੈਡ ਕੀਤਾ ਜੀ, ਲੇਕਿਨ ਬੜੇ ਸਸਤੇ ਰੈਡ 'ਤੇ ਲਿਆਉਂਦੀ ਨੇ, ਤੁਹਾਡੀ ਸੋਚ ਤੋਂ ਵੀ ਕੰਮ ਰੈਡ 'ਤੇ ਇਨਸ਼ਾਅੱਲਾ ਲਿਆਉਂਦੀ। ਸਿਰਫ ਜਨਾਬ ਬਾਈਆਂ ਦੀ ਫਰਮਾਇਸ਼ 'ਤੇ, ਮੈਂ ਕਿਹਾ ਬਾਈਆਂ ਦੀ ਫਰਮਾਇਸ਼ ਆਈ ਦੀ ਇਨਸ਼ਾਅੱਲਾ ਫਰਮਾਇਸ਼ ਪੂਰੇ ਕਰੇ। ਲਓ ਜਨਾਬ ਹਵਾਨਾ ਹੀ ਮਾਸ਼ਾਅੱਲਾ ਵਿਖਾ ਰਹੇ ਵੀਰਾ, ਕਿ ਤੁਹਾਨੂੰ ਪਤਾ ਲੱਗੇ ਕਿ ਕੈਸਾ ਹਵਾਨਾ ਹੀ ਸੂ। ਅਤੇ ਲਓ ਜਨਾਬ ਪਹਿਲੇ ਸੂਹ 'ਚ ਕਿਤਨਾ ਮਰਿਆ ਮਾਸ਼ਾਅੱਲਾ ਪਿਆਰਾ ਹਵਾਨਾ ਬਣਾਈ ਸੂ। ਅਤੇ ਦੋ ਜਨਾਬ 1.5 ਕਿਲੋ, 2 ਟਾਈਮਾਂ ਦਾ, 1 ਟਾਈਮ ਦਾ ਨਹੀਂ, 2 ਟਾਈਮਾਂ ਦਾ 1.5 ਕਿਲੋ ਦੁੱਧ ਹੈ ਜਿਹੜਾ ਦਾ ਬੱਚਾ ਆਰਾਮ ਨਾਲ ਮਾਸ਼ਾਅੱਲਾ ਰੱਜ ਕੇ ਪੀਂਦਾ, ਉਹ ਤੁਹਾਨੂੰ ਖੁਦ ਵੀ ਨਜ਼ਰ ਆ ਰਿਹਾ ਮਾਸ਼ਾਅੱਲਾ। ਜਿਹੜੀ ਪਾਠੇ ਪੀਏ ਦੁੱਧ ਪੀਂਦੀ ਤਾਂ ਮਾਸ਼ਾਅੱਲਾ ਇਤਨਾ ਹੈਵੀ ਹੈ। ਅਤੇ ਵੀਰਾ ਕੋਈ ਖੜ ਛੜ ਨਹੀਂ ਮਾਰਾ ਮਾਸ਼ਾਅੱਲਾ, ਦੁੱਧ ਦੇ ਉਹਨਾਂ ਨੂੰ ਮਾਸ਼ਾਅੱਲਾ ਇਹ ਪਲੱਸ ਨੇ, ਕਿਉਂਕਿ ਨਾਗਰਾ ਬੀਤਾ ਲੈ ਵਹਿ ਦੇ ਮਾਸ਼ਾਅੱਲਾ ਜੀ, ਦੁੱਧ ਦੇ ਨੰਬਰ 1 ਹੁੰਦੀ। ਤਾਂ ਲਓ ਜਨਾਬ ਮਾਸ਼ਾਅੱਲਾ ਪਾਠ ਚੈੱਕ ਕਰ ਸਕਦੇ ਨੇ ਵੀਰਾ, ਇਸ ਦੀ ਪਾਠੇ ਤਾਂ ਖੂਬਸੂਰਤ ਔਰ ਮਾਸ਼ਾਅੱਲਾ ਨਿਆਬ ਤੋਹਫੇ ਨੇ। ਅਤੇ ਡਿਮਾਂਡ ਕਰਨ ਨੂੰ ਬੰਦਾ ਬਵੇ ਦਾ 70-80,000 ਰੁਪਇਆ ਰੈਡ ਕਰ ਲੈਂਦਾ, ਠੀਕ ਹੈ ਨਾ। ਲੇਕਿਨ ਵੀਰਾ ਕਿਉਂ ਅਸੀਂ 70-80,000 ਰੁਪਇਆ ਰੈਡ ਨਹੀਂ ਕਰਨਾ, ਅਸੀਂ ਜਨਾਬ ਬਿਲਕੁਲ ਮਕੂਲ ਰਾਈਡ ਕਰਾਂਗੇ ਜਿਹੜਾ ਵੀਰਾ ਕਾਲ ਕਰਸੀ। ਅਤੇ ਸ਼ੌਂਕ ਰੱਖਣਾ ਵੀਰਾ ਜੀ, ਸ਼ੌਂਕ ਰੱਖੋ ਮਾਸ਼ਾਅੱਲਾ ਪਾਠ ਦੇ ਲਾਪਰ ਵੇਖੋ, ਅਤੇ ਚਮਕ ਹੀ ਵੇਖੋ ਮਾਸ਼ਾਅੱਲਾ, ਕਿਤਨੇ ਮਾਸ਼ਾਅੱਲਾ ਚਮਕਦਾਰ ਪਸ਼ਮ ਵਿੱਚ। ਅਤੇ ਲਓ ਜਨਾਬ ਚੜ੍ਹ ਰਹੀ ਆਪਣੀ ਪਾਠ ਨੂੰ, ਅਤੇ ਨਿਸ਼ਾਨਦੇਹੀ ਹੁੰਦੀ ਹੈ ਭਈ ਬੰਦਾ ਸਾਈਡ 'ਤੇ ਹੋ ਗਿਆ ਕਿ ਤੁਹਾਨੂੰ ਪਤਾ ਲੱਗੇ ਕਿ ਵੀਰਾ ਇਸ ਦੀ ਪਾਠ ਹੈ। ਅਤੇ ਕਲਰ ਹੀ ਵੇਖੋ, ਇੱਕੋ ਜਿਹਾ ਕਲਰ ਵੀਰਾ, ਸ਼ੌਂਕ ਰੱਖਣਾ ਤੁਸੀਂ, ਉਹ ਸ਼ੌਂਕ ਰਹੋ, ਟੈਡੀਆਂ ਦੋਗਲੇ ਦਾ ਫਾਇਦਾ ਕੋਈ ਨਹੀਂ। ਅਤੇ ਲਓ ਜਨਾਬ ਟੋਰ ਫੇਰ ਕੇ ਵੀਰਾ ਵਿਖਾ ਰਿਹਾ ਕਿ ਤੁਹਾਨੂੰ ਪਤਾ ਲੱਗੇ ਕਿ ਸਿਹਤਮੰਦ ਔਰ ਮਾਸ਼ਾਅੱਲਾ ਐਕਟਿਵ ਹੈ। ਲਓ ਜਨਾਬ ਖੂਬਸੂਰਤੀ ਵੀ ਚੈੱਕ ਕਰੋ, ਅਤੇ ਹਾਈਟ ਕੱਦ ਵੀ ਚੈੱਕ ਕਰੋ ਮਾਸ਼ਾਅੱਲਾ, ਬਲੈਕ ਬੀਤਲ, ਫੁੱਲ ਬਲੈਕ ਬੀਤਲ। ਬੜੇ ਦੋਸਤ ਫਰਮਾਇਸ਼ ਕਰਦੇ ਨੇ ਕਿ ਫੌਜੀ ਭਾਈ ਫੁੱਲ ਬਲੈਕ ਬੀਤਲ ਲਿਆਓ, ਅਤੇ 3-3.5 ਮਹੀਨਾ ਦੀ ਗੱਬਣ ਜਨਾਬ ਮਾਸ਼ਾਅੱਲਾ ਪੱਟ ਲਿਆਉਂਦੀ ਨੇ। ਅਤੇ ਇਸ ਜਿਤਨਾ ਦਾ ਹਾਈਟ ਕੱਦ ਹੈ ਵੀਰਾ, ਇਤਨਾ ਹਾਈਟ ਕੱਦ ਹੈ, ਛਿੱਕੀਆਂ ਹੋ ਜਾਂਦੀਆਂ, 8 ਦੰਦ ਹੋ ਜਾਂਦੇ, ਲੇਕਿਨ ਵੀਰਾ ਕੀ ਹੈ, ਸਿਰਫ 4 ਦੰਦ ਜਨਾਬ, ਫੁੱਲ ਪਰੂਫ ਦੇ ਰਿਹਾ, 4 ਦੰਦ ਹੈ। ਅਤੇ ਹਾਈਟ ਕੱਦ ਹੀ ਵੇਖੋ, ਤਾਂ ਲਓ ਜਨਾਬ ਹਵਾਨਾ ਵੇਖੋ, ਕਿਤਨਾ ਮਾਸ਼ਾਅੱਲਾ ਪਿਆਰਾ ਹਵਾਨਾ ਬਣਾ ਰਹੀ ਹੈ। ਇਨਸ਼ਾਅੱਲਾ ਅੱਲਾਹ ਦੇ ਫਜ਼ਲ ਓ ਕਰਮ ਨਾਲ ਪਹਿਲੇ ਸੂਹ 'ਚ 1.5-2 ਕਿਲੋ ਦੁੱਧ ਵਾਲੀ ਮਾਸ਼ਾਅੱਲਾ ਬੱਕਰੀਆਂ ਬਣਾਉਣ ਵਾਲੀ ਨਸਲ ਹੁੰਦੀ ਹੈ ਵੀਰਾ, ਸਾਰੀ ਤੁਹਾਨੂੰ ਵਿਖਾਈ ਹੈ। ਅਤੇ ਲਓ ਜਨਾਬ ਹੁਣ ਤੁਹਾਨੂੰ ਚਾਰਾ ਵੀ ਖਵਾ ਕੇ ਵਿਖਾ ਰਹੇ ਹਾਂ ਵੀਰਾ, ਕਿ ਤੁਹਾਨੂੰ ਪਤਾ ਲੱਗੇ ਕਿ ਸਿਹਤਮੰਦ ਔਰ ਮਾਸ਼ਾਅੱਲਾ ਐਕਟਿਵ ਹੈ। ਆਪ ਡਿਮਾਂਡ ਕਰਨ ਨੂੰ ਬੰਦਾ ਤਾਂ ਜਿੰਨਾ ਮਰਜ਼ੀ ਕਰ ਰਿਹਾ, ਲੇਕਿਨ ਸਾਡਾ ਰੈਟ ਬਿਲਕੁਲ ਮਕੂਲ ਔਰ ਜਾਇਦ ਮੁਨਾਸਿਬ ਹੋ ਸੀ, ਜਿਹੜਾ ਵੀਰਾ ਕਾਲ ਕਰਸੀ। ਇਨਸ਼ਾਅੱਲਾ ਅੱਲਾਹ ਦੇ ਫਜ਼ਲ ਓ ਕਰਮ ਨਾਲ ਉਹਦੀ ਕਾਲ ਦੀ ਕਦਰ ਕਰਸਾਏ ਔਰ ਬਿਲਕੁਲ ਮੁਨਾਸਿਬ ਰੈਟ ਦੇ ਦਿਸਾਏ। ਤਾਂ ਲਓ ਜਨਾਬ ਤੁਹਾਨੂੰ ਟੋਰ ਫਿਰ ਕੇ ਵਿਖਾ ਰਹੇ ਹਾਂ, ਪਤਾ ਲੱਗੇ ਕਿ ਸਿਹਤਮੰਦ ਔਰ ਮਾਸ਼ਾਅੱਲਾ ਐਕਟਿਵ ਹੈ। ਜਿਸ ਵੀਰਾ ਨੂੰ ਚਾਹੀਦੀ ਜਨਾਬ ਸਕਰੀਨ 'ਤੇ ਨੰਬਰ ਚੱਲ